सर आज साडे नाल विशेष मेहमान ने साडे ब्रैम्पटन वेस्ट तो MPP नौजवान अमरजोत जी अमरजोत संधु जी अज उन्हां नाल गलबात करदे आ। पहला तो थोड़ी जी गलबात उन्हां दे निजी असी करांगे, बाद च उन्हां नाल पॉलिटिक्स दी भी कुछ गल्लां कर लवांगे। वैसे चंगा लगा कि वह साडे कोल स्टूडियो आए तो अज उन्हां नाल असी मुलाकात कर रहे हैं। अपने दर्शक उन्हां बारे सारे जाणदे आ, पर साडे बहुत सारे भारत वाले दर्शक जां होर जिहड़े सानूं वेखदे आ बाहर दूजे थावां ते आस्ट्रेलिया न्यूजीलैंड वगैरह, उन्हां वास्ते एक उत्साह वाली गल होएगी कि नौजवान एक बहुत थोड़े समय च आके किस तरह एक प्रोमीनेंट फिगर बनता है, पब्लिक फिगर बनता है, और किस तरह के वो काम कर रहे हैं, क्यों पॉलिटिक्स आए, जो कई सवाल ने निक्की निक्की गल्लां उन्हां नाल करांगे। बहुत चंगा लगे जी तुसीं आए, वेलकम जी आए हो, मजे तुहाडा स्वागत करते हैं। थैंक यू सो मच गिल साहब, तुहानूं ते पंजाबी दुनिया प्रोग्राम नाल जुड़े सारे भैणां भरावां नूं प्यार भरी सति श्री अकाल, नमस्कार ते आदाब जी। अमरजोत तो बड़ा मतलब लगता है उत्साह वाली गल, जिवें मैं शुरू च कहा है कि एक नौजवान आउंदा स्टूडेंट, हाँ जी, आपां कैनेडा बारे बहुत सुपने दा मुल्क कहिंदे आ इहनूं, कई लोग कहिंदे आ कि असीं 30 साल हो गया इहनूं संघर्षी करी जांदे आ, साडे सुपने पूरे नहीं होए, बहुत सारे लोग उत्थे वेख्या अमेरिकन ड्रीम जां कनेडियन ड्रीम सोचदे हुंदे आ, इह ड्रीम फुलफिल हो जाणे बहुत जल्दी, और किस तरह की स्ट्रगल जां किस तरह, मैनूं थोड़ा जिहा अपने पिछोकड़ बारे पहिलों जरूर जानकारी दिओ, तुसीं मतलब कित्थों किवें की एजुकेशन ली ते इत्थे किदां पहुंचे। बिल्कुल जी, मैं देखो पहला अपने पंजाब तो आप बिलोंग करते हैं, डिस्ट्रिक्ट साडा पहला अमृतसर होंदा सी, हुण डिस्ट्रिक्ट तरन तारण जिहड़ा उत्थे एक पिंड आ भलाईपुर डोगरा, सो उत्थे दा मेरा बर्थ आ जी। उस तो बाद मैं जिहड़ी अपनी ग्रैजुएशन जिहड़ी आ बैचलर्स इन कंप्यूटर साइंस इंजीनियरिंग दे विच मैं कह लो अपनी बैचलर्स करके 2008 ਦੇ ਵਿੱਚ, ਜਿੱਦਾਂ ਅੱਜ ਕੱਲ੍ਹ ਸਟੂਡੈਂਟ ਭੈਣ ਭਰਾ ਆਉਂਦੇ ਉੱਦਾਂ ਹੀ ਮੇਰਾ ਵੀ ਸੁਪਨਾ ਹੈਗਾ ਸੀ ਕਿ ਕੈਨੇਡਾ ਜਾ ਕੇ ਕਹਿ ਲਓ ਕਿ ਉੱਥੇ ਜਾ ਕੇ ਸਟੱਡੀ ਕਰੀਏ, ਫਿਰ ਆਪਾਂ ਉੱਥੇ ਜਾ ਕੇ ਫਿਊਚਰ ਸੈਟਅਪ ਕਰੀਏ। ਸੋ 2008 ਦੇ ਵਿੱਚ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ 2007 ਦੇ ਵਿੱਚ ਐਕਚੁਲੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਫਿਰ ਅਸੀਂ ਅਪਲਾਈ ਕੀਤਾ ਕੈਨੇਡਾ ਦਾ, ਤੋ ਇੱਥੇ 2008 ਦੇ ਵਿੱਚ ਮੈਂ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਜਿਹੜਾ ਜੀ ਜਾਰਜ ਬ੍ਰਾਊਨ ਕਾਲਜ ਮੇਰਾ ਹੁੰਦਾ ਸੀ, ਉੱਥੇ ਵਾਇਰਲੈਸ ਐਂਡ ਨੈਟਵਰਕਿੰਗ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਉੱਥੇ ਡਿਪਲੋਮੇ ਲਈ ਆਏ ਸੀ। ਸੋ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜੀ ਸਾਡਾ ਦੇਖੋ ਜਿੱਦਾਂ ਐਜ਼ ਅ ਨੈਟਵਰਕ ਐਨਲਿਸਟ ਮੈਂ ਜੋਬ ਕੀਤੀ ਫਿਰ 4 ਸਾਲ ਆਪਣੀ ਫੀਲਡ ਦੇ ਵਿੱਚ, ਫਿਰ ਉਸ ਤੋਂ ਬਾਅਦ ਕਈ ਪ੍ਰੋਫੈਸ਼ਨ ਜਿਹੜੇ ਆ ਸਵਿਚ ਕੀਤੇ। ਕਹਿ ਲਓ ਜਦੋਂ ਤੁਸੀਂ ਸਟੂਡੈਂਟ ਆਉਂਦੇ ਆ ਤੁਹਾਨੂੰ ਹਰ ਤਰ੍ਹਾਂ ਦੀ ਜੋਬ ਕਰਨੀ ਪੈਂਦੀ ਆ, ਫੈਕਟਰੀਜ਼ ਦੇ ਵਿੱਚ ਵੀ ਕੰਮ ਕੀਤਾ ਵਾ, ਕੰਸਟਰਕਸ਼ਨ ਦਾ ਕੰਮ ਵੀ ਕੀਤਾ ਵਾ, ਕਿਚਨ ਕੈਬਿਨਟ, ਟਰੱਕ ਵੀ ਚਲਾਇਆ ਵਾ ਜੀ, ਟੈਕਸੀ ਵੀ ਚਲਾਈ ਆ। ਸੋ ਮੈਨੂੰ ਲੱਗਦਾ ਨਹੀਂ ਕੋਈ ਕੰਮ ਜਿਹੜਾ ਛੱਡਿਆ ਹੋਊਗਾ। ਸੋ ਇਨੀਸ਼ਲੀ ਜਿੱਦਾਂ ਅੱਜ ਕੱਲ੍ਹ ਭੈਣ ਭਰਾ ਸਾਰੇ ਆਉਂਦੇ ਉੱਦਾਂ ਹੀ ਮਿਹਨਤ ਕਰਨੀ ਪੈਂਦੀ ਆ, ਸੋ ਉੱਦਾਂ ਹੀ ਮਿਹਨਤ ਕਰਕੇ ਜਿਹੜਾ ਕਹਿ ਲਓ ਕਿ ਬਾਅਦ 'ਚ ਹੌਲੀ ਹੌਲੀ ਜਿਹੜੀ ਤੁਹਾਡੀ ਲਾਈਫ ਆ ਜੀ ਇਵੈਂਚੁਅਲੀ ਔਨ ਟਰੈਕ ਆ ਜੀ। ਇਹੀ ਚੀਜ਼ ਅਸੀਂ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਬਹੁਤ ਸਾਰੇ ਲੋਕ ਸੋਚਦੇ, ਮੈਂ ਜਿੱਦਾਂ ਸ਼ੁਰੂ 'ਚ ਕਿਹਾ ਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਡ੍ਰੀਮ ਪੂਰੇ ਨਹੀਂ ਹੋਏ, 30 ਸਾਲ ਹੋ ਗਿਆ ਇਹਨੂੰ, ਅਸੀਂ ਉੱਥੇ ਹੀ ਖੜੇ ਹਾਂ, ਔਰ ਇੱਕ ਵਿਅਕਤੀ ਆਉਂਦਾ ਹੈ ਉਹ 8-7 ਸਾਲ ਦੇ ਵਿੱਚ ਹੀ ਮੰਜ਼ਿਲਾਂ ਤੈਅ ਕਰਦਾ ਹੋਇਆ ਇੱਕ ਚੰਗੀ ਪਬਲਿਕ ਫਿਗਰ ਵਾਂਗੂ ਬਣ ਕੇ ਸਾਹਮਣੇ ਆਉਂਦਾ, ਇਹਦੇ ਪਿੱਛੇ ਜ਼ਰੂਰ ਤੁਹਾਡਾ ਜਿਹੜਾ ਸੰਘਰਸ਼ ਆ ਉਹ ਤਾਂ ਹੋਏਗਾ ਹੀ। ਜਿਹੜੀ ਤੁਸੀਂ ਕਹਿ ਰਹੇ ਹੋ ਇੰਜੀਨੀਅਰਿੰਗ ਕੀਤੀ ਤੁਸੀਂ ਕੰਪਿਊਟਰ ਸਾਇੰਸ, ਉਹ ਕਿੱਥੋਂ ਕਰਕੇ ਆਏ ਸੀਗੇ ਜੀ? ਮੈਂ ਜੀ ਕਾਲਜ ਆਫ ਇੰਜੀਨੀਅਰਿੰਗ ਐਂਡ ਮੈਨੇਜਮੈਂਟ ਕਪੂਰਥਲੇ ਤੋਂ ਕੀਤੀ ਹੈ ਜੀ। ਕਪੂਰਥਲਾ, ਹਾਂਜੀ, ਜਿਹੜੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ ਆਉਂਦਾ ਸੀ ਉਹ, ਸੋ ਉੱਥੋਂ ਕੰਪਲੀਟ ਕੀਤੀ ਹੈ ਜੀ ਮੈਂ। ਅੱਛਾ, ਇੱਕ ਸਵਾਲ ਮੈਂ ਤੁਹਾਡੇ ਕੋਲ ਪੁੱਛ ਲਾਂ ਇਸ ਤਰ੍ਹਾਂ ਦਾ, ਕੀ ਕਾਰਨ ਆ ਕਿ ਬੱਚੇ ਉੱਥੇ ਆਪਾਂ ਗ੍ਰੈਜੂਏਸ਼ਨ ਵੀ ਕਰ ਲਈ, ਮਤਲਬ ਜੇ ਇੰਜੀਨੀਅਰਿੰਗ ਦੀ ਕਹੀਏ ਜਾਂ ਮੈਡੀਕਲ ਕਹੀਏ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਉਦੋਂ ਬਹੁਤ ਵੱਡੀ ਮਤਲਬ ਮਾਪਿਆਂ ਦਾ ਡ੍ਰੀਮ ਹੁੰਦਾ ਸੀ ਕਿ ਬੇਟੇ ਨੂੰ ਇੰਜੀਨੀਅਰ ਬਣਾਉਣਾ ਜਾਂ ਡਾਕਟਰ ਬਣਾਉਣਾ। ਬਿਲਕੁਲ, ਯਾਨੀ ਕਿ ਉਦੋਂ ਪਤਾ ਨਹੀਂ ਇਹਦੇ ਪਿੱਛੇ ਕੀ ਭਾਵਨਾ ਸੀ ਕਿ ਪੈਸੇ ਜ਼ਿਆਦਾ ਬਣਦੇ ਸੀ ਜਾਂ ਉਸ ਤਰ੍ਹਾਂ ਹੀ ਮਾਪਿਆਂ ਦਾ ਸੁਪਨਾ ਹੁੰਦਾ ਸੀ, ਪਹਿਲੀ ਕਲਾਸ ਤੋਂ ਹੀ ਬੱਚੇ ਦੀ ਟ੍ਰੇਨਿੰਗ ਇੱਦਾਂ ਹੋ ਜਾਂਦੀ ਸੀ। ਕੀ ਕਾਰਨ ਆ ਕਿ ਹੁਣ ਬੱਚੇ ਉੱਥੇ ਗ੍ਰੈਜੂਏਸ਼ਨ ਵੀ ਕਰਕੇ ਵਧੀਆ ਪੜ੍ਹਾਈ ਕਰਕੇ ਪੋਸਟ ਗ੍ਰੈਜੂਏਟ ਕਰਕੇ ਵੀ ਦੌੜ ਲੱਗਦੀ ਹੈ ਵੀ ਕੈਨੇਡਾ ਪਹੁੰਚ ਜਾਈਏ, ਕੀ ਉਹਦੇ ਪਿੱਛੇ ਪਿਛੋਕੜ ਤੁਸੀਂ ਕੀ ਦੇਖਦੇ ਹੋ ਕਿ ਇਕੱਲੀ ਬੇਰੁਜ਼ਗਾਰੀ ਦਾ ਇੱਕ ਡਰ ਹੁੰਦਾ ਜਾਂ ਕੁਝ ਹੋਰ ਇਨਵਾਇਰਮੈਂਟਲ ਕੁਝ ਚੀਜ਼ਾਂ ਵੀ ਨੇ, ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਸੀ ਉਦੋਂ? ਬਿਲਕੁਲ ਜੀ, ਇੱਕ ਤਾਂ ਓਪਰਚੁਨਿਟੀਜ਼ ਜਿੱਦਾਂ ਤੁਸੀਂ ਕਿਹਾ ਕਿ ਓਪਰਚੁਨਿਟੀਜ਼ ਜਿਹੜੀਆਂ ਉੱਥੇ ਮੈਨੂੰ ਲੱਗਦਾ ਬਹੁਤ ਘੱਟ ਆ। ਜੇ ਤੁਸੀਂ ਇੰਜੀਨੀਅਰਿੰਗ ਕਰਦੇ ਆ, ਜੇ ਤੁਸੀਂ ਇੰਜੀਨੀਅਰ ਬਣਦੇ ਆ ਤਾਂ ਤੁਹਾਨੂੰ ਮੈਨੂੰ ਲੱਗਦਾ ਕਿ ਜੇ ਤੁਸੀਂ ਜੋਬ ਕਰਨੀ ਆ ਪੰਜਾਬ ਦੇ ਵਿੱਚ ਤਾਂ ਕੋਈ ਇੱਦਾਂ ਦੀ ਇੰਡਸਟਰੀ ਜਾਂ ਇੱਦਾਂ ਦੀ ਜਿਹੜੀ ਟੈਕਨੋਲੋਜੀ ਨਾਲ ਰਿਲੇਟਡ ਜਿਹੜੇ ਉੱਥੇ ਸੈਕਟਰਸ ਨਹੀਂ ਹੈਗੇ, ਤੁਹਾਨੂੰ ਕਹਿ ਲਓ ਕਿ ਬੰਗਲੌਰ ਜਾਂ ਹੋਰ ਜਿਹੜੀਆਂ ਕਹਿ ਲਓ ਕਿ ਪ੍ਰੋਵਿੰਸ ਦੇ ਵਿੱਚ ਸਟੇਟਾਂ ਦੇ ਵਿੱਚ ਜਾ ਕੇ ਜੋਬ ਕਰਨੀ ਪੈਂਦੀ ਆ। ਸੋ ਮੈਨੂੰ ਲੱਗਦਾ ਕਿ ਜੇ ਤੁਸੀਂ ਬੰਗਲੌਰ ਜਾਂ ਹੋਰ ਕਿਤੇ ਸਟੇਟ ਦੇ ਵਿੱਚ ਜਾ ਕੇ ਜੋਬ ਕਰਦੇ ਹੋ, ਇੱਦਾਂ ਹੀ ਜਿੱਦਾਂ ਤੁਸੀਂ ਕੈਨੇਡਾ ਆ ਕੇ ਕੰਮ ਕਰ ਰਹੇ ਆ, ਸੋ ਲੋਕ ਕਾਫ਼ੀ ਜਿੱਦਾਂ ਸਟੂਡੈਂਟ ਆ ਮੈਨੂੰ ਲੱਗਦਾ ਪ੍ਰੈਫਰ ਕਰਦੇ ਆ। ਇੱਕ ਨੋ ਡਾਊਟ, ਇੱਕ ਜਿੱਦਾਂ ਆਪਣੇ ਪੁਰਾਣਾ ਜ਼ਮਾਨਾ ਹੁੰਦਾ ਸੀ ਲੋਕ ਬਾਹਰੋਂ ਜਾਂਦੇ ਆ, ਇੱਕ ਲੋਕਾਂ ਦਾ ਰੁਝਾਨ ਵੀ ਬਣਿਆ ਹੁੰਦਾ ਕਿ ਅਸੀਂ ਬਾਹਰ ਜਾ ਕੇ ਸੈੱਟ ਹੋਣਾ ਚਾਹੁੰਦੇ ਹਾਂ, ਸ਼ਾਇਦ ਇੱਥੇ ਮੈਨੂੰ ਲੱਗਦਾ ਕਿ ਸਾਰਾ ਕੁਛ ਬਹੁਤ ਜਿਹੜਾ ਈਜ਼ਲੀ ਤੁਹਾਨੂੰ ਮਿਲ ਜਾਂਦਾ ਵਾ, ਬਟ ਜਿਹੜੀ ਰਿਐਲਿਟੀ ਆ ਕਿ ਉਹ ਇੱਥੇ ਆਪਾਂ ਦੇਖਦੇ ਹਾਂ ਕਿ ਬਹੁਤ ਮਿਹਨਤ ਕਰਨੀ ਪੈਂਦੀ ਆ। ਜਿੱਦਾਂ ਪਹਿਲਾਂ ਦਿਖਾਵਾ ਜਿਹਾ ਹੁੰਦਾ ਸੀ ਕਿ ਦਿਖਾਵਾ ਕਰਕੇ ਲੋਕਾਂ ਨੂੰ ਲੱਗਦਾ ਕਿ ਇੱਕ ਚੀਜ਼ ਜਿਹੜੀ ਅਟਰੈਕਟ ਕਰਦੀ ਆ ਕਿ ਕੈਨੇਡਾ ਜਾਈਏ ਅਮੈਰੀਕਾ ਜਾਈਏ, ਉਹ ਇੱਥੇ ਆ ਕੇ ਰਿਐਲਿਟੀ ਤੁਹਾਨੂੰ ਪਤਾ ਲੱਗਦੀ ਹੈ ਕਿ ਰਿਐਲਿਟੀ ਜਿਹੜੀ ਇੱਥੇ ਮਿਹਨਤ ਕਰਨੀ ਪੈਂਦੀ ਆ। ਬਟ ਇਵੈਂਚੁਅਲੀ ਜਿੱਦਾਂ ਤੁਸੀਂ ਕਿਹਾ ਜੀ, ਮੈਂ ਹਮੇਸ਼ਾ ਹੀ ਕਹਿੰਦਾ ਕਿ
एक कंट्री हैगी लैंड ऑफ ऑपरचुनिटीज़। जे तुसीं इत्थे मेहनत करदे आ फोकसड रहिंदे आ जे तुहाडा कोई पैशन हैगा किसी चीज़ दे विच तुसीं अगे ग्रो करना वा तो स्काई इज़ द लिमिट, तुसीं कुछ जिहड़ा इत्थे अचीव कर सकदे आ। अमरजोत तुसीं बहुत वधिया दस्सिया कि इत्थे आके आपां स्काई जिहड़ा उह लिमिट हो जांदी जिथे मर्जी पहुंचो, पर एक टर्म असीं सुणदे हुंदे सी साडे वेलिआं च ही, जी तुहानूं कहो सीनियर आ, साडे वेलिआं च ही हुंदी सी ब्रेन ड्रेन। और मैं कई यार अज भी सोचदा हाँ ब्रेन ड्रेन अपनी थां है, ठीक है इन्हां मुल्कां ने उस चीज़ नूं लिया, अमेरिका ने लिया, किन्ने साइंटिस्ट उत्थों छड्ड के आए इत्थे आके उन्होंने कई अचीवमेंट कीतियां, तुसीं पॉलिटिक्स च अचीवमेंट कर रहे हो, अगे जाना है, बहुत अगे जाना है, जे शुरुआत है तुहाडी, तुहानूं कदी इदां लगदा फील हुंदा है कि उस सोसाइटी भावें जिद्दां दी वी आ असीं मतलब बॉर्न उत्थे होए, साडी उह इक दी चॉइस नहीं सीगी, कुदरती दी देण गई सानूं इंडिया च बॉर्न होए, तो एक सोसायटी का वो पिछे काफ़ी ज़्यादा एफर्ट्स होंदिया ने मापे एक बच्चे डॉक्टर बनाने इंजीनियर बनाने जां कुछ भी जो करता है वो पिछे जे 30-40% मापिया की एफर्ट है तो 30-40% 50% सोसायटी की भी होंगी है, यानी कि जिदा आप मिसाल लगी इंजीनियर इंजीनियरिंग कॉलेज की गल कर लीए उत्थे लैब बनिया ने सारा कुछ सिस्टम है वो पिछे टैक्सपेयर की मनी जिदा हम आप इतने इतने सोचते गल् इतने करते हैं उत्थे आप नहीं करते चीज़ा ते इदां नहीं तुहानूं कदी महसूस हुंदा कि जदों पे बैक करन दा समां आउंदा ते असीं बाहर नूं आ जांदे आ, मैनूं बहुत महसूस हुंदा, बहुत वार मैं सोचिया असीं ते खैर जॉब भी उत्थे कीती सोसाइटी कोल असीं बहुत कुछ लिया, उत्थे भी जे कोई इंजीनियर बनदा डॉक्टर बनदा ते उह सधारण बंदा नहीं हुंदा, उह जां ते उहदा पिछोकड़ जां उहदे पेरेंट्स दी उस तरह दी सोच जां उहदी अपनी इच्छा शक्ति कि मैं कुछ स्ट्रगल करके अगे जाना, वह व्यक्ति जदों उस मुकाम ते पहुंच जांदा अपने नाल नाल डॉक्टर ला लैंदा जां इंजीनियर ला लैंदा लग जांदा उहदे नाल नाल, उस तों बाद वह सोचदा कि यार मेरी निज है जिंदगी दा मैं जाके उत्थे खुशहाली कर लैनी अपने परिवार लई अपने लई, किते किते तुहाडे मन च आउंदा कि असीं किते ना किते उस सोसाइटी दा जिहड़ा देना सी उह पूरी तरह नहीं दे सके, कदी आउंदा? बिल्कुल तुहाडा वैलिड पॉइंट है जी, मैं डिसएग्री नहीं करता इहदे नाल, देखो जिहड़ी सोसाइटी दे विच आपां जिहड़े कंट्री दे विच आपां 20-25 साल जिद्दां असीं मैं जदों आया सी इत्थे 22 साल मेरी एज सी, सो जिहड़े कंट्री दे विच तुसीं 21-22 साल कढ़े होण डेफिनेटली तुहाडा जिहड़ा उह कल्चर दे नाल उस सोसाइटी दे नाल मोह हुंदा, ते नाल दी नाल तुहाडी वी इच्छा हुंदी है कि जिहड़े कंट्री 'च असीं साडा बर्थ होया वा जिहड़े कंट्री 'च असीं ग्रो अप होए हां वह कंट्री दे विच कम्यूनिटी दे विच असीं गिव बैक करिए, कह लो कि कम्यूनिटी नूं अपनी कोई ना कोई योगदान इदां दा पाईए, गिविंग बैक टू द कम्यूनिटी, बिल्कुल लगता, लेकिन मैनूं लगता कि एक ऑपरचुनिटीज़ जे सानूं उत्थे दिखदियां होणगियां तो डेफिनेटली मैनूं लगता बच्चे काफ़ी जिहड़े उत्थे जिहड़े चाहवान होणगे कि असीं अपनी कंट्री दे विच रह के सोसाइटी दे विच अपना योगदान पाईए, मैनूं लगता एक ऑपरचुनिटीज़ की घाट करके थोड़ा जिहा जिहड़ा लोक इधर थोड़ा रुझान ज़्यादा वा स्पैशली अपने पंजाब दे विच, जे मैं गल करां इंडस्ट्री जिहड़ियां इदां दी जॉब ऑपरचुनिटीज़ नहीं हैगियां, जे टेक्नोलॉजी की गल करिए डॉक्टर्स से नो डाउट चलो जो तुम बनते हो उत्थे इट्स नॉट दैट ईजी, डॉक्टर बनना भी काफ़ी तुम कई बार कह लो कि इकनोमिकली तुम स्ट्रोंग हो गए ता ही जो डॉक्टर बने जाता, सो ऑपरचुनिटीज़ की घाट करके मैं लगता कि एक बच्चे जरा इधरों थोड़ा रुझान ज़्यादा होंगे वा जो उत्थे ऑपरचुनिटीज़ जो पॉलिटिशियंस है मतलब क्रिएट करेंगे तो लोग डेफिनेटली कंसीडर करेंगे कि उत्थे रह के अपना जो भविख जो बनाया जाए। मैं तुम्हारे पेरेंट्स बारे भी सवाल पूछने पर मेरे दिमाग चार लगते हैं तो भी पूछ लवा जो सवाल हमने चल रहा है कि आम सधारण बंदा इतने बहुत सारे मीडिया से भी वेखते हैं लोग कॉल करते हैं एक दूजे गल करते उन्होंने जो मोह है वह पुरानी धरती नहीं टुटता। हाँ जी बहुत सारे लोग तो कहते मैं सुपने लेना तो अपने पिंड ट्रैक्टर चला रहा हूं बिल्कुल तो एज ए पॉलिटिशियन मतलब आम व्यक्ति तो करता उत्थे कभी लोड़वंद है कभी उन्होंने $100 $50 पाते कुछ ना कुछ एज ए पॉलिटिशियन तुम कुछ सोचते हो कि इतने जो एनवायरमेंट वेख्या उत्थों के मतलब जिहड़े तुहाडे काउंटर पार्ट ने उत्थों के MLA ने संपर्क च कभी आउंदे होणगे जां उन्हां नूं महसूस हुंदा वी यार एक साडा नौजवान मुंडा उत्थे जाके MLA बन गया असीं ते इत्थे एवें पथवियां जिहियां पा के इन्ने चिर दे जोर लाउंदे रहे जिंदाबाद मुर्दाबाद, उन्हां लोकां नूं जिद्दां हुण मैं पिछले दिन वेख्या कवर संधू MLA चलो पढ़े लिखे सी इत्थे आए सीगे तुहानूं मिले होणगे जरूर वो इत्थों दा सिस्टम स्टडी करदे सी, कदी इदां दा तुहाडे मन च आउंदा कि इस तरह का कोई माहौल बनाइए कि जेडे इतों के पॉलिटिशियन ने असं जो इतों सीख रहे हैं जिदा का इतों का राजनीतिक कल्चर आ जिस तरीके लोग विचरते हो मैं वेखदा जिस तरह तुम लोगों लिए काम करते हो दिन रात भजे फिरते हो तो उत्थे जेडे भावें कोई सरपंच भी हो बॉस बन के बह जाता मेरे पिंड का सरपंच उन्हें लिख के लाया मिलने का समा दुपहरे 1 बजे तो 3 बजे तक है ना तो इतने आप जो मर्जी तुम आवाज मार सकते हैं तुम जाके मिल सकते हैं अब बच्चे तुम फोन कर लेंगे भी अमरजोत भीर जी आ कम करना तुम जिनी एफर्ट करते हो हैरानी होंगी है भी इस लैवल तक भी कभी इदा का मन चाहता है कि कोई इस तरह का माहौल बनाइए कोई इदा करिए जो पे बैक करने की गल कर रहा मैं उठा जे कि जेडे इतों के पॉलिटिशियन जे
ਤੁਸੀਂ ਨਾਲ ਮਿਲ ਕੇ ਕੋਈ ਇਸ ਤਰ੍ਹਾਂ ਦਾ ਕੋਈ ਮਿਸ਼ਨ ਲੈ ਕੇ ਕਿ ਆਪਣੀ ਪਿੱਛੇ ਛੱਡੀ ਧਰਤੀ ਦੇ ਜਿਹੜੇ ਉਹ ਲੋਕ ਨੇ ਜਿਹੜੇ ਤੁਹਾਡੇ ਕਾਊਂਟਰ ਪਾਰਟ ਨੇ ਉਹਨਾਂ ਨੂੰ ਕਹੀਏ ਵੀ ਯਾਰ ਤੁਸੀਂ ਤੁਹਾਨੂੰ ਇਨਵਾਈਟ ਕਰਦੇ ਹਾਂ ਸਾਡਾ ਇੱਥੋਂ ਵੇਖ ਕੇ ਜਾਓ ਤੁਸੀਂ ਇੱਥੋਂ ਸਟੱਡੀ ਕਰੋ ਅਸੀਂ ਤੁਹਾਨੂੰ ਕੁਝ ਗਾਈਡ ਕਰਦੇ ਹਾਂ ਅਤੇ ਕੁਝ ਆਪਾਂ ਚੇਂਜ ਉੱਥੇ ਵੀ ਲੈ ਸਕੀਏ ਕੁਝ ਇੱਦਾਂ ਦਾ ਮਨ 'ਚ ਕਦੀ ਆਇਆ ਖਿਆਲ ਤੁਹਾਡੇ ਬਿਲਕੁਲ ਜਿੱਦਾਂ ਤੁਸੀਂ ਕਿਹਾ ਜੀ ਪਹਿਲਾਂ ਕਿ ਕਈ ਲੋਕ ਕਹਿੰਦੇ ਕਿ ਸੁਪਨੇ ਵੀ ਉੱਥੋਂ ਦੇ ਇੰਡੀਆ ਦੇ ਆਉਂਦੇ ਆ ਡੈਫੀਨੇਟਲੀ ਜਿੱਥੇ ਤੁਸੀਂ ਸਾਰੀ ਉਮਰ ਕੱਢੀ ਹੋਵੇ ਜਿਹੜੇ ਤੁਹਾਡੇ ਕੰਟਰੀ ਦੇ ਨਾਲ ਕਲਚਰ ਦੇ ਨਾਲ ਜਿੱਥੇ ਤੁਹਾਡਾ ਪਰਿਵਾਰ ਕਹਿ ਲਓ ਤੁਹਾਡੀ ਜਿਹੜੇ ਨੇਬਰ ਜਿਹੜੇ ਆਪਣੇ ਕਹਿ ਲਓ ਕਿ ਰਿਸ਼ਤੇਦਾਰ ਸਾਰੇ ਉੱਥੇ ਹੋਣ ਉਹ ਕੰਟਰੀ ਨਾਲ ਡੈਫੀਨੇਟਲੀ ਮੋਹ ਹੁੰਦਾ ਵਾ ਜਦੋਂ ਅਸੀਂ ਉੱਥੇ ਜਾਂਦੇ ਹਾਂ ਜਾਂ ਜਿਹੜੇ ਪੋਲੀਟੀਸ਼ੀਅਨ ਇੰਡੀਆ ਦੇ ਇੱਥੇ ਆਉਂਦੇ ਆ ਬਿਲਕੁਲ ਸਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਉਹ ਵੀ ਇਹ ਚੀਜ਼ ਅਕਨੋਲੇਜ ਕਰਦੇ ਕਿ ਤੁਹਾਡਾ ਸਿਸਟਮ ਇੱਥੇ ਜੀ ਬੜਾ ਸਾਫ਼ ਸੁਥਰਾ ਵਾ MLA ਜਾਂ MP ਜਿਹੜੇ ਹੈਗੇ ਉਹਨਾਂ ਨੂੰ ਜਿੱਦਾਂ ਇੰਡੀਆ ਵਾਂਗੂ ਹੁੰਦਾ ਗਨਮੈਨਸ ਨਹੀਂ ਮਿਲਦੇ ਸਿਕਿਉਰਿਟੀ ਜਿਹੜੀ ਤੁਹਾਡੇ ਕੋਲ ਨਹੀਂ ਹੈਗੀ ਅਤੇ ਪਲੱਸ ਜਿੱਦਾਂ ਆਮ ਪਬਲਿਕ ਵਾਂਗੂ ਜਿੱਦਾਂ ਰਹਿੰਦੇ ਕਿ ਆਪਾਂ ਕਹਿ ਲਓ ਕਿ ਕੋਮਨ ਪਰਸਨ ਉੱਦਾਂ ਹੀ ਤੁਸੀਂ ਇੱਥੇ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ ਉੱਥੇ ਵੀ ਚੀਜ਼ ਮੈਨੂੰ ਲੱਗਦਾ ਕਿ ਮਾਹੌਲ ਜਿੱਦਾਂ ਆਪਾਂ ਗੱਲ ਕਰਦੇ ਹਾਂ ਪਹਿਲਾਂ ਕਿ ਮਾਹੌਲ ਹੀ ਕਈ ਵਾਰ ਕੰਟਰੀ ਦੇ ਉੱਦਾਂ ਦੇ ਹੁੰਦੇ ਜਿੱਥੇ ਚੀਜ਼ ਸ਼ੁਰੂ ਤੋਂ ਚੱਲ ਰਹੀ ਆ ਉੱਥੇ ਉੱਦਾਂ ਚੱਲੀ ਜਾ ਰਹੀ ਆ ਪੋਲੀਟੀਸ਼ੀਅਨ ਮੈਨੂੰ ਲੱਗਦਾ ਉੱਥੇ ਵੀ ਕਈ ਟਰਾਈ ਕਰਦੇ ਆ ਜਿਹੜੇ ਵਧੀਆ ਕਿ ਅਸੀਂ ਸਿਕਿਉਰਿਟੀ ਨਾ ਲਈਏ ਐਜ਼ ਅ ਕਾਮਨ ਪਰਸਨ ਕਹਿ ਲਓ ਕਿ ਕਾਮਨ ਮੈਨ ਜਿਹੜਾ ਜੀ ਉਹ ਸੋਸਾਇਟੀ ਦੇ ਵਿੱਚ ਵਿਚਰੀਏ ਨਹੀਂ ਉਹ ਆਈਡੀਅਲ ਕੰਡੀਸ਼ਨ ਹੈ ਕਿ ਸਿਕਿਉਰਿਟੀ ਨਾ ਲਵੇ ਕੰਡੀਸ਼ਨ ਕਰ ਸਕਦਾ ਮੈਂ ਮੰਨਦਾ ਹਾਂ ਪਹਿਲਾਂ ਮਨਪ੍ਰੀਤ ਰਾਣ ਨੇ ਬੜਾ ਕੀਤਾ ਸੀ ਮੈਂ ਗੱਡੀ ਵੀ ਡਰਾਈਵ ਕਰਦਾ ਵਾਂ ਮੈਂ ਸਿਕਿਉਰਿਟੀ ਨਹੀਂ ਰੱਖਣੀ ਮੈਂ ਉਹ ਨਹੀਂ ਕਰਨਾ ਸਾਲਾ ਆਪਾਂ ਨੂੰ ਪਤਾ ਕਿ ਉਹ ਪੋਲੀਟੀਸ਼ੀਅਨ ਕਹਿੰਦੇ ਕੁਛ ਆ ਕਰਦੇ ਕੁਛ ਮੇਰੇ ਦਿਮਾਗ 'ਚ ਇਹ ਸੀ ਕਿ ਅੱਜ ਕੱਲ੍ਹ ਕੋਲਾਬਰੇਸ਼ਨ ਦਾ ਜ਼ਮਾਨਾ ਆ ਸਕੂਲ ਖੁੱਲ੍ਹਦੇ ਆ ਉਹ ਉਹਨਾਂ ਦਾ ਮਨ ਹੁੰਦਾ ਕਿ ਸਾਡੀ ਕੋਲਾਬਰੇਸ਼ਨ ਹੋਈ ਹੈ ਕੈਨੇਡਾ ਦੇ ਅੱਗੇ ਸਕੂਲ ਨਾਲ ਯੂਨੀਵਰਸਿਟੀ ਖੁੱਲ੍ਹਦੀ ਆ ਉਹ ਕੋਲਾਬਰੇਸ਼ਨ ਕਰਦੀ ਆ ਕਿ ਪੋਲੀਟੀਸ਼ੀਅਨ ਕੋਈ ਇਦਾਂ ਦੀ ਕੋਲਾਬਰੇਸ਼ਨ ਨਹੀਂ ਕਰ ਸਕਦੇ ਆਪਸ 'ਚ ਵੀ ਭਾਈ ਵੇਖੋ ਇੱਕ ਸਾਡਾ ਆਈਡੀਅਲ ਸਿਸਟਮ ਆ ਤੇ ਆਪਾਂ ਡੈਮੋਕ੍ਰੇਟਿਕ ਏਜ ਆ ਦੁਨੀਆ ਭਰ 'ਚ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਭਾਰਤ ਦਾਅਵਾ ਕਰਦਾ ਕਿ ਸਾਡੀਆਂ ਬਹੁਤ ਡੀਪ ਰੂਟਡ ਆ ਡੈਮੋਕ੍ਰੇਸੀ 'ਚ ਤੇ ਵੇਖਿਆ ਜਾਵੇ ਤਾਂ ਡੈਮੋਕ੍ਰੇਸੀ ਵਾਲੀ ਗੱਲ ਉੱਥੇ ਕੋਈ ਵੀ ਨਹੀਂ ਨਜ਼ਰ ਆਉਂਦੀ ਆਮ ਸਧਾਰਨ ਬੰਦੇ ਦੀ ਬਹੁਤ ਬੁਰੀ ਹਾਲਤ ਆ ਤੁਹਾਡੇ ਮਨ 'ਚ ਨੌਜਵਾਨ ਜੇ ਨਵੇਂ ਨਵੇਂ ਖਿਆਲ ਆਉਂਦੇ ਹੁੰਦੇ ਆ ਕਦੀ ਇੱਦਾਂ ਖਿਆਲ ਆਉਂਦੇ ਆ ਕਿ ਕੋਈ ਇਸ ਤਰ੍ਹਾਂ ਦੇ ਸੈਮੀਨਾਰ ਜਾਂ ਤੁਸੀਂ ਮਿਲ ਕੇ ਟੀਮ ਵਰਕ ਬਣਾ ਕੇ ਇੱਥੋਂ ਵਾਲੇ ਪੋਲੀਟੀਸ਼ੀਅਨ ਉਹਨਾਂ ਲੋਕਾਂ ਨੂੰ ਉੱਥੇ ਜਿਹੜੇ ਲੋਕ ਆਮ ਲੋਕਾਂ ਨੂੰ ਨਹੀਂ ਆਮ ਲੋਕ ਵਿਚਾਰੇ ਜਿਹੜੇ ਪੋਲੀਟੀਸ਼ੀਅਨ ਨੇ ਉਹਨਾਂ ਨੂੰ ਇੱਥੇ ਇਨਵਾਈਟ ਕਰੀਏ ਜੇ ਗਰੁੱਪ ਦਿਖਾਈਏ ਸਿਸਟਮ ਆਪਣਾ ਆਪਣੀ ਅਸੈਂਬਲੀ ਦਿਖਾਈਏ ਆਪਣੀ ਪ੍ਰੋਵਿੰਸ਼ੀਅਲ ਪਾਰਲੀਮੈਂਟ 'ਚ ਲੈ ਕੇ ਜਾਈਏ ਇੱਥੋਂ ਦੇ ਕੁਐਸਚਨ ਆਨਸਰ ਦਿਖਾਈਏ ਕਿੱਦਾਂ ਦੇ ਹੁੰਦੇ ਆ ਲੋਕ ਕਿੱਦਾਂ ਸਾਨੂੰ ਅਪਰੋਚ ਕਰਦੇ ਆ ਅਸੀਂ ਲੋਕਾਂ ਨਾਲ ਕਿੱਦਾਂ ਵਿਚਰਦੇ ਹਾਂ ਸਾਡਾ ਸਟੇਟਸ ਕੀ ਆ ਅਤੇ ਤੁਸੀਂ ਉੱਥੇ ਕੀ ਕਰੀ ਜਾ ਰਹੇ ਹੋ ਇੱਦਾਂ ਦਾ ਕਦੀ ਕੋਈ ਐਫਰਟ ਹੈ ਕੀਤੀ ਹੈ ਜਾਂ ਅੱਗੇ ਕਰਨ ਦਾ ਰਸਤਾ ਹੈ ਨਹੀਂ ਐਫਰਟ ਕੀਤਾ ਨਹੀਂ ਜੀ ਕਦੀ ਬਟ ਤੁਹਾਡਾ ਵਧੀਆ ਸੁਝਾਅ ਆ ਬਿਲਕੁਲ ਕਿਉਂਕਿ ਮੈਂ ਮੰਨਦਾ ਕਿ ਜਿਹੜਾ ਹਰ ਕੰਟਰੀ ਦਾ ਦੇਖੋ ਡਿਫਰੈਂਟ ਡੈਮੋਕ੍ਰੇਟਿਕ ਸਿਸਟਮ ਹੁੰਦਾ ਜਿੱਦਾਂ ਇੰਡੀਆ ਦੇ ਵਿੱਚ ਜੋ ਸਿਸਟਮ ਜਿੱਦਾਂ ਚੱਲਦਾ ਆ ਰਿਹਾ ਵਾ ਉੱਥੇ ਸੋਸਾਇਟੀ ਜਿਹੜੀ ਹੈਗੀ ਉਹ ਚੀਜ਼ ਨੂੰ ਐਕਸੈਪਟ ਕਰਦੀ ਆ ਕਿ ਠੀਕ ਆ ਜੀ ਜਿੱਦਾਂ ਦਾ ਸਿਸਟਮ ਡੈਮੋਕ੍ਰੇਟਿਕ ਹੈਗਾ ਵਾ ਮਜਬੂਰੀ ਹੈ ਜੀ ਹਾਂਜੀ ਮਜਬੂਰੀ ਸੈਲੋ ਜਿੱਦਾਂ ਸ਼ੁਰੂ ਤੋਂ ਚੱਲਦਾ ਆ ਰਿਹਾ ਮੈਂ ਕਹਿ ਰਿਹਾ ਕਿ ਜਿੱਦਾਂ ਚੱਲਦਾ ਆ ਰਿਹਾ ਆਪਣੇ ਸਿਸਟਮ ਜਿਹੜਾ ਵਾ ਡਿਫਰੈਂਟ ਡੈਮੋਕ੍ਰੇਟਿਕ ਸਿਸਟਮ ਹੈ ਆਪਣੇ ਜਿੱਦਾਂ ਕਹਿ ਲਓ ਕਿ ਡਿਫਰੈਂਟ ਤਰੀਕੇ ਨਾਲ ਜਿਹੜੇ ਪੋਲੀਟੀਸ਼ੀਅਨਸ ਆ ਇਵਨ ਪ੍ਰਾਈਮ ਮਿਨਿਸਟਰ ਆ ਪ੍ਰੀਮੀਅਰ ਆ ਡਿਫਰੈਂਟ ਤਰੀਕੇ ਨਾਲ ਵਿਚਰਦੇ ਲੋਕਾਂ ਦੇ ਵਿੱਚ ਉਹ ਡਿਫਰੈਂਟ ਇੱਕ ਇੱਥੇ ਸਿਸਟਮ ਚੱਲਦਾ ਉਹ ਲੋਕਾਂ ਨੂੰ ਜੇ ਕੱਲ੍ਹ ਨੂੰ ਆਪਾਂ ਇੱਥੇ ਇੰਡੀਆ ਵਰਗਾ ਮਾਹੌਲ ਬਣਾਵਾਂਗੇ ਮੈਨੂੰ ਲੱਗਦਾ ਕਿ ਲੋਕੀ ਉਹ ਚੀਜ਼ ਪਸੰਦ ਨਹੀਂ ਕਰਨਗੇ ਇੱਦਾਂ ਹੀ ਮੈਨੂੰ ਲੱਗਦਾ ਉਹਨਾਂ ਨੂੰ ਸਾਡਾ ਸਿਸਟਮ ਜਿਹੜਾ ਪਸੰਦ ਨਹੀਂ ਆਉਂਦਾ ਹੋਣਾ ਸੋ ਹਰ ਕੰਟਰੀ ਦਾ ਡਿਫਰੈਂਟ ਡਿਫਰੈਂਟ ਡੈਮੋਕ੍ਰੇਟਿਕ ਸਿਸਟਮ ਹੈਗਾ ਬਿਲਕੁਲ ਜਦੋਂ ਆਪਾਂ ਕਿਸੇ ਕੰਟਰੀ ਦੇ ਵਿੱਚ ਜਾਂਦੇ ਹਾਂ ਆਪਾਂ ਉੱਥੋਂ ਦੀਆਂ ਚੀਜ਼ਾਂ ਸਿੱਖਦੇ ਹਾਂ ਕਿ ਇੱਥੇ ਦੇ ਪੋਲੀਟੀਸ਼ੀਅਨ ਇੱਦਾਂ ਕਰਦੇ ਆ ਜੇ ਇੰਡੀਅਨ ਪੋਲੀਟੀਸ਼ੀਅਨ ਇੱਥੇ ਆਉਂਦੇ ਮੈਨੂੰ ਲੱਗਦਾ ਉਹ ਵੀ ਲਰਨ ਕਰਦੇ ਹੋਣਗੇ ਕਿ ਜਿਹੜੇ ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਕਿੱਡੇ ਵਧੀਆ ਵਾ ਸਿਸਟਮ ਇਹ ਕਿੱਡਾ ਵਧੀਆ ਹੈਗਾ ਵਾ ਪੋਲੀਟੀਸ਼ੀਅਨਸ ਜਿਹੜੇ ਆ ਕਿੱਦਾਂ ਇੱਕ ਆਮ ਬੰਦੇ ਦੀ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਆ ਸੋ ਆਪਾਂ ਨੂੰ ਇੱਕ ਦੂਜੇ ਕੋਲ ਡੈਫੀਨੇਟਲੀ ਸਿੱਖਣ ਦੀ ਮੈਨੂੰ ਲੱਗਦਾ ਲੋੜ ਹੈਗੀ ਆ ਕਿ ਆਪਾਂ ਜਿਹੜਾ ਸੋਸਾਇਟੀ ਮੈਨੂੰ ਲੱਗਦਾ ਬੜੀ ਵੱਡੀ ਇੱਕ ਜ਼ਰੂਰਤ ਹੈ ਜੇ ਕਦੀ ਤੁਹਾਡੇ ਮਨ 'ਚ ਆਵੇ ਇੱਦਾਂ ਦੀ ਗੱਲ ਤੇ ਐਫਰਟ ਹੋ ਸਕਦੀ ਆ ਕਿ ਤੁਸੀਂ ਉੱਥੇ ਵੀ ਨੌਜਵਾਨ ਬੜੇ ਅੱਜ ਕੱਲ੍ਹ ਆ ਰਹੇ ਬੱਚੇ ਨੌਜਵਾਨ ਉਹਨਾਂ ਨੂੰ ਘੱਟੋ ਘੱਟ ਇਨਵਾਈਟ ਕਰੋ ਇਨਵਾਇਰਮੈਂਟ ਦਿਖਾਓ ਇੱਥੋਂ ਦਾ ਸਿਸਟਮ ਇੱਥੋਂ ਕਿੱਦਾਂ ਚੱਲਦਾ ਆਉਂਦੇ ਨੇ ਪੋਲੀਟੀਸ਼ੀਅਨ ਉਹ ਆਉਂਦੇ ਨੇ ਇੱਥੇ ਦੇਖਣ ਕਿ ਬਿਜ਼ਨਸ ਕਿੱਦਾਂ ਚੱਲਦੇ ਅਤੇ ਆਪਣਾ ਬਿਜ਼ਨਸ ਕਿੱਦਾਂ ਖੋਲ੍ਹਣਾ ਆ ਹੈ ਨਾ ਬਹੁਤ ਸਾਰੀਆਂ ਗੱਲਾਂ ਸੁਣਦੇ ਆ ਪਤਾ ਨਹੀਂ ਹਵਾ 'ਚ ਹੀ ਹੁੰਦੀਆਂ ਜੀ ਟਰੈਕਿੰਗ 'ਚ ਵੀ ਉਹਨਾਂ ਦਾ ਹਿੱਸਾ ਆ ਜੀ ਪਾਰਕਾਂ ਉਹਨਾਂ ਖਰੀਦ ਲਈਆਂ ਜੀ ਆਹ ਚੀਜ਼ ਉਹਨਾਂ ਖਰੀਦ ਲਈ ਆ ਆਪਣੇ ਬਹੁਤ ਕੁਝ ਸੁਣਦੇ ਆਉਂਦੇ ਆ ਵੀ ਪੋਲੀਟੀਸ਼ੀਅਨਸ ਬਾਰੇ ਵੀ ਉਹ ਪੈਸਾ ਇਕੱਠਾ ਕਰਨ ਦੇ ਲਾਲਚ ਵਿੱਚ ਜ਼ਰੂਰ ਵਿਦੇਸ਼ਾਂ ਵੱਲ ਦੌੜਦੇ ਨੇ ਚੀਜ਼ਾਂ ਖਰੀਦਦੇ ਨੇ ਬਿਜ਼ਨਸ ਸੈਟਅਪ ਕਰਦੇ ਨੇ ਪਰ ਕਦੀ ਇਹ ਨਹੀਂ ਸੋਚਦੇ ਕਿ ਆਪਣੇ ਲੋਕਾਂ ਨੂੰ ਅਸੀਂ ਕੋਈ ਰਾਹਤ ਦੇਣ ਲਈ ਕੋਈ ਐਸਾ ਕੰਮ ਕਰੀਏ ਜਿੱਦਾਂ ਇੱਥੋਂ ਦੀਆਂ ਡੈਮੋਕ੍ਰੇਸੀ 'ਚ ਕੁਝ ਸਿੱਖ ਕੇ ਜਾਈਏ ਅਤੇ ਇਸ ਤਰ੍ਹਾਂ ਦੀ ਉਹ ਨਹੀਂ ਕਰਦੇ ਅਤੇ ਕੋਈ ਆਪਾਂ ਐਫਰਟ ਕਰ ਸਕਦੇ ਹਾਂ ਰਲ ਮਿਲ ਕੇ ਤੁਸੀਂ ਆਪਣੇ ਸਾਥੀਆਂ ਨਾਲ ਨਹੀਂ ਬਿਲਕੁਲ ਤੁਹਾਡਾ ਸੁਝਾਅ ਵਧੀਆ ਜੀ ਅਤੇ ਆਪਾਂ ਡੈਫੀਨੇਟਲੀ ਕੰਸੀਡਰ ਕਰ ਸਕਦੇ ਹਾਂ ਜਿਹੜੇ ਸਾਡੇ ਪੋਲੀਟੀਸ਼ੀਅਨ ਜਿਹੜੇ ਉੱਥੇ ਲੋਕਲ ਹੈਗੇ ਇੰਡੀਆ ਦੇ ਵਿੱਚ ਵੀ ਜਿੱਦਾਂ ਸਾਡੇ ਏਰੀਆ ਦੇ ਜਿਹੜੇ MLA ਆ ਸਾਡੇ ਏਰੀਆ ਦੇ MP ਆ ਜਿਹੜੇ ਜਾਂ ਹੋਰ ਵੀ ਜਿਹੜੇ ਪੋਲੀਟੀਸ਼ੀਅਨਸ ਹੈਗੇ ਆ ਗੱਲਬਾਤ ਹੁੰਦੀ ਰਹਿੰਦੀ ਮੈਂ ਵੀ ਹੁਣ ਪਿੱਛੇ ਇੰਡੀਆ ਗਿਆ ਸੀ 2
ਬਿਲਕੁਲ, ਕਿਉਂਕਿ ਆਪਾਂ ਦੂਰੀ ਜ਼ਿੰਦਗੀ ਜੀਨੇ, ਮੈਂ ਪਹਿਲਾਂ ਸ਼ੁਰੂਆਤ ਕੀਤੀ, ਆਪਾਂ ਦੂਰੀ ਜ਼ਿੰਦਗੀ ਜੀਨੇ, ਇੱਥੋਂ ਦੇ ਸਿਟੀਜ਼ਨ ਵੀ ਹਾਂ, ਸਾਡਾ ਮੁਲਕ ਹੈ, ਪਰ ਸਾਨੂੰ ਉਹ ਮੁਲਕ ਜਿਹੜਾ ਨਾ ਉਹ ਕਿਤੇ ਨਾ ਕਿਤੇ ਟੁੰਬਦਾ, ਹਰ ਚੀਜ਼ ਜਿੱਥੇ ਦੁੱਖ ਹੁੰਦਾ ਜਦੋਂ ਆਪਾਂ ਚੀਜ਼ਾਂ ਦੇਖਦੇ ਹਾਂ, ਅਤੇ ਤਾਂ ਕਰਕੇ ਵਾਰ ਵਾਰ ਸਵਾਲ ਵੀ ਮੇਰੇ ਉੱਧਰ ਜਾ ਰਹੇ ਆ, ਇਹ ਸਾਡੇ ਸਵਾਲ, ਕਿਉਂਕਿ ਸਾਡੇ ਰੂਟਸ ਜ਼ਿਆਦਾ ਉੱਥੇ ਸੀ, ਬਹੁਤਾ ਸਮਾਂ ਉੱਥੇ ਬਿਤਾਇਆ ਹੁੰਦਾ, ਅਤੇ ਸਾਨੂੰ ਡੈਫੀਨੇਟਲੀ ਲੱਗਦਾ ਕਿ ਜੇ ਇੱਥੇ ਕੁਝ ਚੀਜ਼ਾਂ ਪੋਸੀਬਲ ਹੈ ਤਾਂ ਉੱਥੇ ਕਿਉਂ ਨਹੀਂ। ਚਲੋ ਫਿਰ ਆਪਾਂ ਮੁੜਦੇ ਹਾਂ, ਚਲੋ ਇਹ ਪਤਾ ਨਹੀਂ ਇਹ ਆਈਡੀਅਲਿਜ਼ਮ ਹੀ ਆ ਮੇਰਾ ਵੀ ਕਿ ਹੋ ਸਕਦਾ ਜਾਂ ਨਹੀਂ ਹੋ ਸਕਦਾ। ਬਿਲਕੁਲ ਵਧੀਆ ਆਈਡੀਆ ਤਾਂ ਹਾਂਜੀ। ਹਾਂ, ਇਸ ਤੋਂ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਵੀ ਮਾਮਾ ਪਾਪਾ ਕੀ ਕਰਦੇ ਸੀ, ਕਿ ਮਤਲਬ ਤੁਹਾਡੇ 'ਚ ਇੱਦਾਂ ਦੀ ਚੇਤਨਾ ਆਈ, ਤਾਂ ਮਤਲਬ ਇਕੱਲਾ ਆਉਣਾ ਹੀ ਨਹੀਂ ਹੁੰਦਾ, ਕੈਨੇਡਾ ਬੜੇ ਬੱਚੇ ਆ ਰਹੇ ਆ, ਬਹੁਤ ਬੱਚੇ ਪਹਿਲਾਂ ਸੋਚ ਕੇ, ਮੈਂ ਜਦੋਂ ਇੰਜੀਨੀਅਰਿੰਗ ਕਰਦਾ ਸੀ ਮੈਂ ਔਰੰਗਾਬਾਦ ਤੋਂ ਕਰਕੇ ਕੀਤੀ ਸੀ ਜੀ ਬੈਚੁਲਰ। ਅੱਛਾ ਜੀ। ਜਦੋਂ ਅਸੀਂ ਕਰਦੇ ਸੀ ਨਾ, ਮੈਂ ਕੀਤੀ ਵੀ ਲੇਟ ਏਜ 'ਚ ਸੀਗੀ, ਮੈਂ ਜੋਬ ਕਰਦਾ ਸੀ, ਸਟੱਡੀ ਲੀਵ ਲੈ ਕੇ ਕੀਤੀ ਸੀਗੀ, ਅਸੀਂ ਕੋਈ ਦੋਸਤ ਇਕੱਠੇ ਸੀਗੇ, ਅਤੇ ਮੇਰੇ ਇੱਥੇ ਨਾਲ ਹੀ ਨੇ, ਇੱਥੇ ਹੀ ਨੇ ਸਾਰੇ ਦੋਸਤ, ਉਹ ਵੀ ਮੇਲਵਾਲ ਮੇਰੇ ਅੱਛੇ ਦੋਸਤ, ਅਸੀਂ ਇਕੱਠੇ ਸੀਗੇ, ਤੇ ਅਸੀਂ ਉੱਥੇ ਦੇਖਦੇ ਸੀ ਕਿ ਕਿਸੇ ਬੱਚੇ ਦਾ ਦੋ ਪੇਪਰ ਜਾਂ ਇੱਕ ਪੇਪਰ ਵੀ ਰਹਿੰਦਾ ਨਾ ਫਾਈਨਲ ਦਾ, ਤੇ ਉਹਦਾ ਰਿਸ਼ਤਾ ਕੈਨੇਡਾ ਹੋ ਜਾਂਦਾ, ਜਾਂਦਾ ਸਿੱਧਾ ਫਾਗਰ ਉਹ ਪੇਪਰ ਚਲਾਉਣਾ ਉਹਦਾ ਟਰੱਕ ਹੀ ਆ, ਹਨਾ। ਉਹਨੇ ਕਦੀ ਨਹੀਂ ਇਹ ਸੋਚਿਆ ਕਿ ਮੈਂ ਆਪਣੀ ਇੰਜੀਨੀਅਰਿੰਗ ਕੰਪਲੀਟ ਕਰ, ਮੇਰੇ ਨਾਲ ਬਟਾਲੇ ਤੋਂ ਮੁੰਡੇ ਸੀਗੇ, ਹੋਰ ਬਾਜਵਾ ਸਾਹਿਬ, ਠੀਕ ਆ, ਇੱਥੇ ਆ ਕੇ ਸੈਟਲ ਨੇ, ਅੱਜ ਕੱਲ੍ਹ ਉਹਨਾਂ ਕੋਲ ਕਾਫੀ ਲੰਬੀ ਚੌੜੀ ਚੇਨ ਹੈ, ਉਹਦੇ ਕਈ ਸਾਰੇ ਉੱਥੇ ਬੀਸੀ ਦੇ ਵਿੱਚ ਹੈਗੇ ਨੇ ਸਾਬੇ ਵਗੈਰਾ, ਪਰ ਇਹਦੇ ਬਾਵਜੂਦ ਬੜਾ ਉਦੋਂ ਮਤਲਬ ਅਟਪਟਾ ਲੱਗਦਾ ਸੀ ਕਿ ਦੋ ਪੇਪਰ ਬੰਦੇ ਦੇ ਰਹਿ ਰਹੇ ਜਾਂ ਇੱਕ ਪੇਪਰ ਰਹਿ ਰਿਹਾ, ਤੇ ਉਹਦੇ ਮਾਇੰਡ ਸੈਟ ਇਹ ਸੀਗਾ ਯਾਰ ਚਲਾਉਣਾ ਤੇ ਟਰੱਕ ਹੀ ਆ, ਮਤਲਬ ਉੱਥੋਂ ਕੋਈ ਦੂਰ ਅੰਦੇਸ਼ੀ ਨਾਲ ਵੀ ਨਹੀਂ ਆਉਂਦੇ ਆਪਾਂ, ਪਰ ਜਿੱਥੇ ਇੱਕੋ ਚੀਜ਼ ਸੋਚੀ ਵੀ ਟਰੱਕ ਚਲਾ ਕੇ ਪੈਸੇ ਬਹੁਤ ਬਣਦੇ ਆ ਤੇ ਪੈਸੇ ਬਣਾਉਣ ਚੱਲੇ ਆ, ਤੇ ਜਿਸ ਤਰ੍ਹਾਂ ਤੁਸੀਂ ਆਪਣਾ ਸਫ਼ਰ ਦੱਸਦੇ ਹੋ ਸ਼ੁਰੂ ਕੀਤਾ, ਸਟਰਗਲ ਚੋਂ ਨਿਕਲੇ, ਕੰਸਟਰਕਸ਼ਨ ਦਾ ਕੰਮ ਕੀਤਾ, ਸਾਰੇ ਕੰਮ ਕੀਤੇ ਜੋ ਅਸੀਂ ਸਾਰੇ ਲੋਕ ਕਰਦੇ ਹਾਂ, ਫਿਰ ਤੁਸੀਂ ਪੋਲੀਟਿਕਸ ਵੱਲ ਕਿੱਦਾਂ ਮੁੜੇ? ਪੋਲੀਟਿਕਸ ਮੇਰਾ ਰੁਝਾਨ ਜੀ ਇੰਡੀਆ ਤੋਂ ਹੈਗਾ ਸੀ, ਮੇਰੇ ਮੰਮਾ ਪਾਪਾ ਕੀ ਕਰਦੇ ਸੀ ਪਹਿਲਾਂ ਵੀ? ਹਾਂਜੀ, ਮੇਰੇ ਫਾਦਰ ਸਾਹਿਬ ਜਿਹੜੇ ਆ ਜੀ ਉਹ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਬੈਂਕ ਆਫਿਸਰ ਸੀ। ਗੁੱਡ। ਜਿਹੜੇ ਮੋਮ ਮੇਰੇ ਸੀ ਹਾਊਸ ਵਾਈਫ ਸੀ, ਚਾਚਾ ਜੀ ਹੋਣੇ ਮੇਰੇ ਸਰਪੰਚ ਸੀ, ਮੇਰੇ ਤਾਇਆ ਜੀ ਹੋਣੀ ਜਿਹੜੇ ਆ ਜੀ ਉਹ ਵੀ ਪੋਲੀਟਿਕਸ ਵਿੱਚ ਐਸ ਸੀ ਬੀ ਸੀ ਮੈਂਬਰ ਸੀ, ਨਾਨਾ ਜੀ ਮੇਰੇ ਜਿਹੜੇ ਆ ਜੀ ਉਹ ਪੋਲੀਟੀਸ਼ੀਅਨ ਇਨਵੋਲਵ ਰਹੇ ਆ, ਕੈਰੋ ਪਿੰਡ ਮੇਰਾ ਨਾਨਕੇ ਉੱਥੇ ਆ। ਅੱਛਾ ਜੀ। ਸੋ ਕਾਫੀ ਇਨਵੋਲਵ ਰਹੇ, ਸੋ ਉਹਨਾਂ ਸ਼ੁਰੂ ਤੋਂ ਜਦੋਂ ਪਿੰਡ ਦੇ ਵਿੱਚ ਸਰਪੰਚੀ ਹੁੰਦੀ ਸੀ, ਘਰਾਂ ਦੇ ਵਿੱਚ ਲੋਕਾਂ ਨੇ ਆਉਣਾ ਆ ਕੇ ਉਹਨਾਂ ਨੇ ਆਪਣੀਆਂ ਜਿਹੜੇ ਕਹਿ ਲਓ ਕਿ ਪ੍ਰੋਬਲਮਸ ਲੈ ਕੇ ਆਉਣੀਆਂ, ਮੇਰਾ ਸ਼ੁਰੂ ਤੋਂ ਕਾਫੀ ਇੰਟਰਸਟ ਹੁੰਦਾ ਸੀ ਕਿ ਵਧੀਆ ਲੱਗਦਾ ਸੀ ਕਿੱਦਾਂ ਜਿਹੜੇ ਘਰ ਵਾਲੇ ਆ ਜਿਹੜੇ ਸਾਡੇ ਪੇਰੈਂਟਸ ਆ ਕਿੱਦਾਂ ਐਫਰਟ ਕਰਦੇ ਕਿ ਉਹਨਾਂ ਦਾ ਜਿਹੜਾ ਪ੍ਰੋਬਲਮ ਦਾ ਹੱਲ ਜਿਹੜਾ ਕੀਤਾ ਜਾਵੇ। ਸੋ ਕਾਲਜ ਲੈਵਲ ਤੇ ਵੀ ਪੋਲੀਟਿਕਸ ਵਿੱਚ ਇਨਵੋਲਵ ਰਹੇ ਹਾਂ, ਫਿਰ ਇੱਥੇ ਸਟੂਡੈਂਟ ਯੂਨੀਅਨ ਦੇ ਵਿੱਚ ਨਹੀਂ ਹਿੱਸਾ ਲਿਆ, ਲੇਕਿਨ ਕਾਲਜ ਦੇ ਲੈਵਲ ਤੇ ਜਿਹੜੀ ਪੋਲੀਟਿਕਸ ਸਾਡੀ ਹੁੰਦੀ ਆ ਜੀ ਉਹਦੇ ਵਿੱਚ ਕਾਫੀ ਇਨਵੋਲਵ ਰਹੇ ਹਾਂ, ਲੋਕਲ ਪੋਲੀਟਿਕਸ ਦੇ ਵਿੱਚ ਮੈਂ ਕਾਫੀ ਉੱਥੇ ਇਨਵੋਲਵ ਰਿਹਾ ਜਿਹੜੀ ਸਾਡੀ ਹੁੰਦੀ ਸੀ ਜਿਹੜੀ ਹਲਕੇ ਲੈਵਲ ਤੇ ਕਹਿ ਲਓ ਕਿ ਉੱਥੇ ਕਾਫੀ ਇਨਵੋਲਵ ਹੁੰਦੇ ਆ, ਪਿੰਡ ਦੇ ਵਿੱਚ ਵੀ ਕਾਫੀ ਇਨਵੋਲਵ ਹੁੰਦੇ ਸੀ। ਸੋ ਮੈਂ 2008 ਪਹਿਲਾਂ ਤੇ ਹੈਗਾ ਸੀ, ਮੇਰੇ ਪੇਰੈਂਟਸ ਸਾਰੀ ਮੇਰੀ ਫੈਮਿਲੀ ਹੈਗੀ ਅਮਰੀਕਾ ਦੇ ਵਿੱਚ। ਅੱਛਾ ਜੀ। ਹਾਂਜੀ। ਸੋ ਜਦੋਂ ਪੇਰੈਂਟਸ ਮੇਰੇ ਅਮਰੀਕਾ ਦੇ ਵਿੱਚ ਗਏ ਸੀ ਜੀ, ਮੇਰੀ ਏਜ 21 ਸਾਲ ਤੋਂ ਕਹਿ ਲਓ ਕਿ ਇੱਕ ਮਹੀਨਾ ਜਿਹੜੀ ਆ ਜੀ 21 ਦਿਨ। ਅਮਰੀਕਾ ਦੇ ਵਿੱਚ ਸੋ ਮੈਂ ਫਿਰ ਇੱਥੇ ਚੂਜ਼ ਕੀਤਾ ਕਿ ਮੈਂ ਇੱਥੇ ਕੈਨੇਡਾ ਦੇ ਵਿੱਚ ਸਟੱਡੀ ਕਰਨ ਜਾਊਂਗਾ, ਇੱਕ ਪੇਰੈਂਟਸ ਦੇ ਲਾਗੇ ਹੋ ਜਾਏ, ਇੱਕ ਨਾਲ ਸ਼ੁਰੂ ਜਿੱਦਾਂ ਕਿਹਾ ਤੁਹਾਨੂੰ ਹੁੰਦਾ ਜਿੱਦਾਂ ਅੱਜ ਕੱਲ੍ਹ ਭੈਣ ਭਰਾ ਆਉਂਦੇ ਆ ਕਿ ਹੁੰਦਾ ਕਿ ਅਸੀਂ ਵੀ ਬਾਹਰ ਜਾਈਏ। ਸੋ 2008 'ਚ ਮੈਂ ਇੱਥੇ ਆਇਆ ਜੀ, ਫਿਰ ਸਟੱਡੀ ਕਰਨ ਦੇ ਨਾਲ ਨਾਲ ਅਸੀਂ ਇੱਕ ਇੰਟਰਨੈਸ਼ਨਲ ਸਟੂਡੈਂਟਸ ਫੈਡਰੇਸ਼ਨ ਬਣਾਈ। ਅੱਛਾ ਜੀ। ਜਦੋਂ ਅਸੀਂ ਆਏ ਸਟੂਡੈਂਟਸ, ਅਸੀਂ ਦੇਖਦੇ ਕਿ ਜਿਹੜੇ ਸਟੂਡੈਂਟਸ ਆਉਂਦੇ ਆ ਉਹਨਾਂ ਨੂੰ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਜੋਬ ਲੱਭਣ 'ਚ ਕਿੰਨੀ ਕਹਿ ਲਓ ਕਿ ਮੁਸ਼ਕਿਲ ਆਉਂਦੀ ਆ। ਪਹਿਲੀ ਗੱਲ ਤਾਂ ਕਈ ਵਾਰ ਤੁਹਾਡੇ ਕੋਈ ਰਿਐਲਿਟੀ ਇੱਥੇ ਨਹੀਂ ਹੁੰਦੇ, ਤੁਹਾਨੂੰ ਅਕੋਮੋਡੇਸ਼ਨ ਲੱਭਣ ਦੇ ਵਿੱਚ ਕਿੱਡੀ ਵੱਡੀ ਪ੍ਰੋਬਲਮ ਆਉਂਦੀ ਆ, ਇੱਥੋਂ ਦਾ ਕਲਚਰ ਜਿਹੜਾ ਕਹਿ ਲਓ ਕਿ ਕਿੱਦਾਂ ਉੱਥੇ ਤੁਸੀਂ ਕਲਚਰ ਦੇ ਵਿੱਚ ਇੱਥੋਂ ਰੂਲਸ ਐਂਡ ਰੈਗੂਲੇਸ਼ਨਸ ਕੀ ਆ। ਸੋ ਅਸੀਂ ਸਾਰੇ ਫਰੈਂਡਸ ਜਿਹੜੇ ਹੈਗੇ ਸੀ ਜੀ 7-8 ਜਾਣੇ, ਅਸੀਂ ਇਹ ਉਪਰਾਲਾ ਕੀਤਾ ਕਿ ਅਸੀਂ ਇੱਕ ਸਟੂਡੈਂਟਸ ਫੈਡਰੇਸ਼ਨ ਬਣਾਈਏ, ਜਿਹੜਾ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਅਵੇਅਰਨੈਸ ਦੱਸੀਏ ਕਿ ਜਿਹੜਾ ਵੀ ਕੋਈ ਸਟੂਡੈਂਟ ਇੰਡੀਆ ਤੋਂ ਜਾਂ ਹੋਰ ਕਿਸੇ ਪਾਰਟ ਤੋਂ ਆਉਂਦਾ ਵਾ ਉਹ ਸਾਨੂੰ ਅਪਰੋਚ ਕਰ ਸਕਦਾ ਕਿ ਜੇ ਤੁਹਾਨੂੰ ਏਅਰਪੋਰਟ ਤੋਂ ਰਾਈਡ ਚਾਹੀਦੀ ਆ, ਤੁਹਾਨੂੰ ਏਅਰਪੋਰਟ ਤੋਂ ਪਿੱਕ ਕਰਾਂਗੇ, ਤੁਹਾਨੂੰ ਕੰਮ ਲੱਭਣ ਦੇ ਵਿੱਚ ਹੈਲਪ ਕਰਾਂਗੇ, ਹੋਰ ਤੁਹਾਨੂੰ ਕਹਿ ਲਓ ਕਿ ਜਿਹੜੀ ਵੀ ਤਰੀਕੇ ਦੀ ਹੈਲਪ ਚਾਹੀਦੀ ਤੁਹਾਨੂੰ ਕਰਾਂਗੇ। ਸੋ ਉਹ ਫੈਡਰੇਸ਼ਨ ਦੇ ਰਾਹੀਂ ਅਸੀਂ ਇੱਕ ਗੁਰਦੁਆਰੇ ਸਾਹਿਬ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ ਉੱਥੇ ਆਪਣਾ ਰੈਕਸਲ ਗੁਰੂ ਘਰ ਦੇ ਵਿੱਚ, ਉੱਥੇ ਇੱਥੇ ਜਦੋਂ ਪੋਲੀਟਿਕਸ ਦੇ ਵਿੱਚ ਇਨਵੋਲਵ ਹੋਏ, ਉੱਥੇ ਐਮ ਪੀ ਜਿਹੜੇ ਹੈਗੇ ਪਰਮ ਗਿੱਲ ਹੋਣੀ, ਉਹ ਬੋਬਸ ਰਾਏ ਜਿਹੜੇ ਐਮ ਪੀ ਅੱਜ ਹੈਗੇ, ਉਹ ਵੀ ਉੱਥੇ ਪ੍ਰੋਗਰਾਮ ਦੇ ਵਿੱਚ ਆਏ ਸੀ। ਸੋ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ, ਉੱਥੋਂ ਜਿਹੜਾ ਸਾਡਾ ਕਹਿ ਲਓ ਕਿ ਕਰੀਅਰ ਸਟਾਰਟ ਹੋਇਆ ਪੋਲੀਟਿਕਸ ਦਾ 2008 ਦੇ ਵਿੱਚ। ਫਿਰ ਅਪ੍ਰੈਲ ਦੇ ਵਿੱਚ ਅਸੀਂ ਕੰਜ਼ਰਵੇਟਿਵ ਪਾਰਟੀ ਜਿਹੜੀ ਹੈਗੀ ਆ, ਕਿਉਂਕਿ ਮੇਰਾ ਸ਼ੁਰੂ ਤੋਂ ਰੁਝਾਨ ਉੱਧਰ ਹੈਗਾ ਸੀ ਕਿ ਜਿਹੜੇ ਪ੍ਰਾਈਮ ਮਿਨਿਸਟਰ ਹਾਰਪਰ ਹੈਗੇ ਉਹਨਾਂ ਦਾ ਮੈਂ ਕਾਫੀ ਵੱਡਾ ਫੈਨ ਸੀ, ਜਿਹੜੀਆਂ ਕੰਜ਼ਰਵੇਟਿਵ ਪਾਰਟੀ ਦੀਆਂ ਪਾਲਿਸੀਜ਼ ਆ ਮੈਨੂੰ ਵਧੀਆ ਲੱਗਦੀਆਂ ਸੀ ਕਿ ਇੱਕ ਜੋਬ ਕ੍ਰੀਏਟਸ ਕਰਨ ਦੀਆਂ ਉਹਨਾਂ ਦਾ ਕਹਿ ਲਓ ਕਿ ਇੱਕ ਸਟੂਡੈਂਟ ਜਦੋਂ ਆਏ ਸੀ ਉਹ ਪ੍ਰਾਈਮ ਮਿਨਿਸਟਰ ਹੈਗੇ ਸੀ ਕਿ ਕਿੱਦਾਂ ਇੰਟਰਨੈਸ਼ਨਲ ਸਟੂਡੈਂਟਸ ਫੈਮਿਲੀ ਰੀਯੂਨੀਫਿਕੇਸ਼ਨ ਜਿਹੜੀ ਆ ਉਹ
फिर 2017 के नॉमीनेशन पार्टी का प्रोसैस हों मेरा शुरू तो है कि जो मैं सिटीजन बनूँगा कि मैं नॉमीनेशन रन करूँगा सो 2016 मैं सिटीजन बनया जी सो 2017 मैं नॉमीनेशन रन की ब्रैम्पटन वैस के लोगों ने साधना जो होर मेरे फ्रेंड्स जोड़े है जी मैंटोरस है उन्होंने साधना नॉमीनेशन उतो विन की फिर एवेंचुअली तुसी जिहड़ा पार्टी दे कैंडिडेट बन जांदे जी बहुत वधिया जिहड़ा सारा सिस्टम तुसी दस्सिया मैनूं ते इस सवाल ते मैं तुहानूं अगली सैगमेंट च करने सी मैं परसनल नाल भैण भरा किन्ने सी तुहाडी सिस्टर सीगे पहलां अमेरिका हां जी नहीं मेरे जी भूआ जी होणी सी अमेरिका दे विच अच्छा हां जी उहनां ने मेरे फैमिली पिटीशन हां जी हां जी फैमिली पिटीशन जिहड़ी हुंदी है 12-13 साल जिहड़े लगदे आ उह पिटीशन सी सिस्टर्स मेरीयां दो छोटियां जी मेरे तों उह सो पेरेंट्स दे नाल उत्थे चल गईयां सी हाँ जी सारी फैमिली अमेरिका जी मेरे पेरेंट्स जेडे सिस्टर्स दादा दादी चाचा चाची सारे मतलब कह लो कि रिलेटिव सारे उत्थे मैं कल्ला ही कह लो ਅਸੀਂ ਲੱਕੀ ਰਹੇ ਕਿ ਤੁਸੀਂ ਇੱਥੇ ਆ ਗਏ ਹੋ ਕੈਨੇਡੀਅਨ ਸਿਟੀਜ਼ਨ ਬਣੇ ਔਰ ਮੈਂ ਵੀ ਹੁਣ ਕਈ ਵਾਰ ਸੋਚਦਾ ਕਿ ਕਰਨ ਦਾ ਮੌਕਾ ਮਿਲਿਆ ਔਰ ਮਤਲਬ ਜੋ ਵੀ ਆ ਅਮਰੀਕਾ 'ਚ ਵੀ ਆਪਣੀ ਥਾਂ ਬਹੁਤ ਅੱਛੀ ਗੱਲ ਹੋ ਸਕਦੀ ਸੀ ਉੱਥੇ ਵੀ ਲੋਕਾਂ ਨੇ ਬਹੁਤ ਕੰਮ ਕੀਤੇ ਆ ਪਰ ਕੈਨੇਡਾ ਜਿਹੜਾ ਆ ਇਹ ਸਾਨੂੰ ਜਿਸ ਤਰ੍ਹਾਂ ਅਡੋਪਟ ਕੀਤਾ ਇਮੀਗ੍ਰੈਂਟ ਨੂੰ ਜਿਸ ਤਰੀਕੇ ਨਾਲ ਖਾਸ ਕਰਕੇ ਪੰਜਾਬੀਆਂ ਨੂੰ ਮੈਂ ਨਾ ਇੱਕ ਸਵਾਲ ਤੁਹਾਨੂੰ ਪੁੱਛ ਲਾਂ ਫਿਰ ਆਪਾਂ ਦੂਜੇ ਪੋਲੀਟਿਕਸ ਵਾਲੇ ਪਾਸੇ ਚੱਲਾਂਗੇ ਦੂਜੀ ਸੈਗਮੈਂਟ 'ਚ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਸਟੂਡੈਂਟ ਪੋਲੀਟਿਕਸ ਤੋਂ ਸ਼ੁਰੂ ਕੀਤਾ ਇੱਥੇ ਆ ਕੇ ਇੰਟਰਨੈਸ਼ਨਲ ਬਣਾਈ ਇੱਕ ਫੈਡਰੇਸ਼ਨ ਅਤੇ ਉੱਥੋਂ ਤੁਹਾਨੂੰ ਲੱਗਿਆ ਕਿ ਸਟੂਡੈਂਟਸ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਨੇ ਉਹ ਤੁਸੀਂ 2008 ਦੀ ਗੱਲ ਕੀਤੀ ਆ ਪਰ ਉਸ ਤੋਂ ਬਾਅਦ ਇੱਕ ਸਮਾਂ ਐਸਾ ਆਇਆ ਕਿ ਜਦੋਂ ਬਹੁਤ ਜ਼ਿਆਦਾ ਸਟੂਡੈਂਟ ਵੱਡੀ ਤਾਦਾਦ 'ਚ ਆਉਣ ਲੱਗੇ ਸਾਡੇ ਇੱਥੇ ਕਈ ਕਨਫਲਿਕਟ ਵੀ ਹੋਏ ਬੱਚਿਆਂ ਦੀਆਂ ਪ੍ਰੋਬਲਮ ਅਜੇ ਵੀ ਉਸ ਤਰ੍ਹਾਂ ਹੀ ਨੇ ਹੁਣ ਵੀ ਬੱਚੇ ਤੁਹਾਡੇ ਕੋਲ ਆਉਂਦੇ ਨੇ ਉਹਨਾਂ ਪ੍ਰੋਬਲਮ ਦੀ ਸਲਿਊਸ਼ਨ ਵਾਸਤੇ ਅਤੇ ਤੁਸੀਂ ਕਿਸ ਤਰ੍ਹਾਂ ਦੇ ਮਤਲਬ ਉਹਨਾਂ ਦੀ ਕੋਈ ਮਤਲਬ ਇੱਦਾਂ ਨਹੀਂ ਮੈਂ ਕਹਿ ਰਿਹਾ ਵੀ ਇੰਡੀਵਿਜੁਅਲ ਤਾਂ ਤੁਸੀਂ ਬਹੁਤ ਕੁਝ ਕਰਦੇ ਹੋ ਮੈਨੂੰ ਉਹਦੇ ਬਾਰੇ ਸਭ ਕੁਝ ਪਤਾ ਕੋਈ ਇਸ ਤਰ੍ਹਾਂ ਦਾ ਕੋਈ ਪਲੇਟਫਾਰਮ ਉਹਨਾਂ ਵਾਸਤੇ ਕੋਈ ਸਾਰਿਆ ਹੋਵੇ ਕਿ ਉਹ ਬੱਚੇ ਜਦੋਂ ਆਉਂਦੇ ਆ ਉਹਨਾਂ ਦੀ ਜਿਹੜੀਆਂ ਸੁਣੀਆਂ ਜਾਣ ਜੈਨੂਅਨ ਕਿਉਂਕਿ ਜਿੱਦਾਂ ਦਾ ਇੱਥੇ ਅਸੀਂ ਦੇਖਦੇ ਹਾਂ ਨਾ ਖਾਸ ਕਰਕੇ ਸਾਡੇ ਮੀਡੀਆ ਦਾ ਮੈਂ ਵੀ ਉਹਦਾ ਪਾਰਟ ਐਂਡ ਪਾਰਸਲ ਆ ਉਹ ਆਪਣੇ ਆਪ ਨੂੰ ਚਮਕਾਉਣ ਲਈ ਕਈ ਵਾਰ ਨਿੱਕੀ ਜਿਹੀ ਗੱਲ ਨੂੰ ਵਧਾ ਕੇ ਕਰਨਾ ਉਹਨੂੰ ਇਸ ਤਰ੍ਹਾਂ ਦਾ ਰੰਗ ਦੇ ਦੇਣਾ ਕਿ ਜਿੱਦਾਂ ਆਮ ਸਿਟੀਜ਼ਨ ਵਰਸਿਸ ਯੂਥ ਹੁੰਦਾ ਆ ਜਾਂ ਇਸ ਤਰ੍ਹਾਂ ਦੀ ਬਣਾ ਦੇਣੀ ਇੱਕ ਚੀਜ਼ ਕਿ ਸਾਡੀ ਗੱਲ ਲੋਕਾਂ ਤੱਕ ਜਾਵੇ ਲੋਕੀ ਸੁਣਨ ਲੋਕੀ ਇੰਜੋਏ ਕਰਨ ਔਰ ਬਹੁਤ ਸਾਰੇ ਲੋਕ ਕਈ ਵਾਰ ਇਸ ਤਰ੍ਹਾਂ ਦਾ ਪ੍ਰੋਗਰਾਮਾਂ ਨੂੰ ਇੰਜੋਏ ਕਰਦੇ ਵੀ ਉਹਨੂੰ ਲੱਗਦਾ ਕਿ ਬਹੁਤ ਵਧੀਆ ਹੋ ਰਿਹਾ ਤੁਸੀਂ ਕੋਈ ਇਸ ਤਰ੍ਹਾਂ ਦਾ ਕਿਉਂਕਿ ਹੁਣ ਤੁਸੀਂ ਇੱਕ ਜ਼ਿੰਮੇਵਾਰ ਸ਼ਹਿਰੀ ਨਹੀਂ ਗਏ ਲੀਡਰ ਵੀ ਹੋ ਸਾਡੇ ਇਸੇ ਹਲਕੇ ਦੇ ਤੁਸੀਂ MPP ਵੀ ਹੋ ਕੋਈ ਇਹੋ ਜਿਹਾ ਪਲੇਟਫਾਰਮ ਉਸਾਰਿਆ ਹੋਵੇ ਕੋਈ ਵਿਧੀਵਨ ਢੰਗ ਨਾਲ ਕੋਈ ਯੋਜਨਾਬੰਦ ਢੰਗ ਨਾਲ ਕਿ ਜਿਹੜੇ ਸਟੂਡੈਂਟਸ ਦੀਆਂ ਡਿਫੀਕਲਟੀਜ਼ ਨੇ ਉਹਨਾਂ ਨੂੰ ਸੋਲਵ ਕਰਨ ਲਈ ਸਰਕਾਰ ਤੱਕ ਪਹੁੰਚਾਉਣ ਲਈ ਅਕੋਮੋਡੇਸ਼ਨ ਦੀਆਂ ਨੇ ਬਹੁਤ ਸਾਰੀਆਂ ਪ੍ਰੋਬਲਮ ਨੇ ਉਹਨਾਂ ਵਾਸਤੇ ਤੁਸੀਂ ਕੋਈ ਕੋਈ ਢੰਗ ਨਾਲ ਕੰਮ ਹੋ ਰਿਹਾ ਹੋਵੇ ਇੰਡੀਵਿਜੁਅਲ ਨਹੀਂ ਮੈਂ ਕਹਿ ਰਿਹਾ ਇੰਡੀਵਿਜੁਅਲ ਤੁਸੀਂ ਬਹੁਤ ਕੁਝ ਕਰਦੇ ਹੋ ਉਹਦੇ ਬਾਰੇ ਮੈਨੂੰ ਪਤਾ ਹਾਂਜੀ ਨਹੀਂ ਥੈਂਕ ਯੂ ਬਿਲਕੁਲ ਦੇਖੋ ਸਾਡੀ ਕੋਸ਼ਿਸ਼ ਹੁੰਦੀ ਆ ਪਹਿਲਾਂ ਤਾਂ ਮੈਂ ਜਿੱਥੇ ਵੀ ਰੇਡੀਓ 'ਤੇ ਜਾਂਦਾ TV 'ਤੇ ਜਾਂਦਾ ਜਾਂ ਸਟੂਡੈਂਟ ਭੈਣ ਭਰਾ ਹੋਰ ਕਿਤੇ ਇਵੈਂਟ 'ਤੇ ਮਿਲਦੇ ਮੈਨੂੰ ਮੈਂ ਹਮੇਸ਼ਾ ਕਹਿੰਦਾ ਕਿ ਕਦੀ ਵੀ ਤੁਹਾਨੂੰ ਗਾਈਡੈਂਸ ਦੀ ਜਾਂ ਕੋਈ ਹੋਰ ਤੁਹਾਡਾ ਕਹਿ ਲਓ ਕਿ ਹੈਲਪ ਦੀ ਲੋੜ ਆ ਤੁਸੀਂ ਹਮੇਸ਼ਾ ਜਿਹੜੇ ਮੇਰੇ ਆਫਿਸ ਨੂੰ ਅਪਰੋਚ ਕਰ ਸਕਦੇ ਆ ਆਉਂਦੇ ਵੀ ਸਟੂਡੈਂਟ ਭੈਣ ਭਰਾ ਆਪਣੀਆਂ ਪ੍ਰੋਬਲਮਸ ਲੈ ਕੇ ਜਿੱਦਾਂ ਤੁਸੀਂ ਦੱਸਿਆ ਕਿ ਅੱਜ ਕੱਲ੍ਹ ਪ੍ਰੋਬਲਮਸ ਆਉਂਦੀਆਂ ਸਟੂਡੈਂਟਸ ਦੇ ਆਪਸ ਕੰਫਲਿਕਟ ਹੁੰਦੇ ਆ ਜਿਹੜੇ ਪੁਰਾਣੇ ਲੋਕ ਆਏ ਕਈ ਵਾਰ ਉਹਨਾਂ ਨਾਲ ਜਾਂ ਕੁਛ ਇੱਦਾਂ ਵੀ ਹੈਗਾ ਲੇਕਿਨ 90-95% ਜਿਹੜੇ ਸਟੂਡੈਂਟ ਆ ਬੜੇ ਮਿਹਨਤੀ ਆ ਆਪਣੀ ਮਿਹਨਤ ਕਰਦੇ ਆ ਆਪਣੀਆਂ ਜੋਬਸ 'ਤੇ ਜਾਂਦੇ ਆ ਆਪਣੀਆਂ ਫੀਸਾਂ ਭਰਦੇ ਆ ਸੋ ਸਾਡੀ ਵੀ ਕੋਸ਼ਿਸ਼ ਹੁੰਦੀ ਆ ਐਜ਼ ਅ ਗਵਰਨਮੈਂਟ ਕਿ ਜਿਹੜੇ ਸਟੂਡੈਂਟਸ ਜਿਹੜੇ ਕੱਲ੍ਹ ਇਹਨਾਂ ਦੀ ਇਕਾਨਮੀ ਦੇ ਵਿੱਚ ਕਿੱਡੀ ਵੱਡੀ ਕੰਟਰੀਬਿਊਸ਼ਨ ਆ ਜੇ ਕੈਨੇਡਾ ਦੀ ਨਹੀਂ ਮੈਂ ਤੁਸੀਂ ਕੋਈ ਬ੍ਰਿਜ ਬਣਨ ਦਾ ਕੰਮ ਹਾਂਜੀ ਮਤਲਬ ਜਿਹੜੀ ਸਾਡੀ ਆਪਣੀ ਆਪਣੀ ਪ੍ਰੋਵਿੰਸ਼ੀਅਲ ਗਵਰਨਮੈਂਟ ਆ ਉਹਦੇ ਤੱਕ ਉਹਨਾਂ ਦੀ ਆਵਾਜ਼ ਜਾਣੀ ਔਰ ਉਹਨਾਂ ਵਾਸਤੇ ਬ੍ਰਿਜ ਬਣਨਾ ਉਹਨਾਂ ਵਾਸਤੇ ਰਾਹ ਪੱਧਰਾ ਕਰਨਾ ਕਿ ਜਾ ਕੇ ਉਹ ਵੀ ਤੁਹਾਡੇ ਵਾਂਗੂ ਵੱਡੀਆਂ ਜਿਹੜੀਆਂ ਮੱਲਾਂ ਮਾਰ ਸਕਣ ਕੋਈ ਇਸ ਤਰ੍ਹਾਂ ਦਾ ਕੁਝ ਬਿਲਕੁਲ ਉੱਥੇ ਆ ਰਿਹਾ ਨਹੀਂ ਹਾਂਜੀ ਦੇਖੋ ਇਹ ਮੈਂ ਪਹਿਲਾਂ ਕਹਿ ਰਿਹਾ ਕਿ ਉਹਨਾਂ ਦੀ ਕੰਟਰੀਬਿਊਸ਼ਨ ਜਿਹੜੀ ਬਹੁਤ ਵੱਡੀ ਹੈ ਸਾਡਾ ਵੀ ਇੱਕ ਫਰਜ਼ ਬਣਦਾ ਐਜ਼ ਅ ਪ੍ਰੋਵਿੰਸ਼ੀਅਲ ਗਵਰਨਮੈਂਟ ਕਿ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਕੀਤੀ ਜਾਵੇ ਜਿਹੜੇ ਅੱਜ ਕੱਲ੍ਹ ਜਿਹੜੀ ਅਕੋਮੋਡੇਸ਼ਨ ਹੀ ਤੁਸੀਂ ਕਿਹਾ ਜੀ ਕਿ ਸਟੂਡੈਂਟ ਅਕੋਮੋਡੇਸ਼ਨ ਦੀ ਕਾਫੀ ਪ੍ਰੋਬਲਮ ਆ ਰਹੀ ਆ ਜਿੰਨੇ ਸਟੂਡੈਂਟ ਆ ਰਹੇ ਉਹ ਲਈ ਅਸੀਂ ਕੰਮ ਕਰ ਰਹੇ ਹਾਂ ਮਿਨਿਸਟਰੀ ਆਫ ਜਿਹੜੀ ਮਿਊਨਿਸਪਲ ਅਫੇਅਰਸ ਹਾਊਸਿੰਗ ਦੇ ਲਈ ਨਾਲ ਦੀ ਨਾਲ ਜਿਹੜਾ ਹੁਣ ਕੋਵਿਡ ਦੇ ਵਿੱਚ ਆਪਾਂ ਦੇਖਿਆ ਹੋਊਗਾ ਸਾਡੀ ਗਵਰਨਮੈਂਟ ਨੇ ਉਹ ਕਾਫੀ ਪਹਿਲਾਂ ਪੁਆਇੰਟ ਮੈਂ ਇਹ ਰੇਜ਼ ਕੀਤਾ ਸੀ ਕਿ ਜਿੰਨੇ ਆਪਣੇ ਸਟੂਡੈਂਟ ਇੱਥੇ ਆਉਂਦੇ ਆ ਪਹਿਲਾਂ ਸਟਾਰਟ ਕੀਤਾ ਕਿ ਵਿਜ਼ਿਟਰ ਜਿਹੜੇ ਹੈਗੇ ਆ ਉਹਨਾਂ ਨੂੰ ਜੇ ਕੋਵਿਡ ਦੇ ਦਰਮਿਆਨ ਕੋਈ ਵੀ ਪ੍ਰੋਬਲਮ ਆਉਂਦੀ ਆ ਲੈਟਸ ਉਹਨਾਂ ਨੂੰ ਕੋਵਿਡ ਦਾ ਟੈਸਟ ਕਰਵਾਉਣਾ ਪੈਂਦਾ ਵਾ ਜਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਜਾਣਾ ਪੈਂਦਾ ਵਾ ਨੋਟ ਓਨਲੀ ਰਿਲੇਟਡ ਟੂ ਕੋਵਿਡ ਬਟ ਜੇ ਉਹਨਾਂ ਨੂੰ ਕੋਈ ਹੋਰ ਹੀ ਪ੍ਰੋਬਲਮ ਹੈਗੀ ਆ ਹਸਪੀਟਲ ਦੇ ਵਿੱਚ ਜਾਣਾ ਪੈਂਦਾ ਜਿਹੜੀ ਉਹਨਾਂ ਦੀ ਗਵਰਨਮੈਂਟ ਸਾਰਾ ਇਲਾਜ ਜਿਹੜਾ ਫ੍ਰੀ ਕਰੂਗੀ ਸੋ ਇਹ ਇੱਕ ਮੈਂ ਬ੍ਰਿਜ ਬਣ ਕੇ ਗਵਰਨਮੈਂਟ ਦੇ ਨਾਲ ਕੰਮ ਕੀਤਾ ਕਿ ਜਿਹੜਾ ਸਟੂਡੈਂਟਸ ਹੈਗੇ ਆ ਉਹਨਾਂ ਨੂੰ ਵੀ ਐਕਸੈਪਸ਼ਨ ਦਿੱਤੀ ਜਾਵੇ ਐਗਜੈਪਸ਼ਨ ਦਿੱਤੀ ਜਾਵੇ ਕਿ ਜਿਹੜਾ ਉਹਨਾਂ ਦਾ ਜੇ ਹਸਪੀਟਲ ਜਾਂਦੇ ਆ ਉਹਨਾਂ ਦਾ ਜਿਹੜਾ ਕੋਈ ਮੈਡੀਕਲ ਦਾ ਜਿਹੜਾ ਖਰਚਾ ਸਾਰਾ ਗਵਰਨਮੈਂਟ ਕਰੂ ਕਵਰ ਕਰੂਗੀ ਕਾਫੀ ਸਟੂਡੈਂਟਸ ਜਿਹੜੇ ਹੈਗੇ ਪਿੱਛੇ ਮੈਂ ਜਾਣਦਾ ਜੇ ਕਿਸੇ ਇੱਕ ਮੇਰੇ ਕੋਲ ਆਇਆ ਸਟੂਡੈਂਟ ਉਹਦਾ ਐਕਸੀਡੈਂਟ ਹੋਇਆ ਸੀ ਉਹਨਾਂ ਦਾ $2.5 ਲੱਖ ਜਿਹੜਾ ਬਿੱਲ ਬਣਿਆ ਸੀ ਸੋ ਸਾਰਾ ਓਨਟਾਰੀਓ ਗਵਰਨਮੈਂਟ ਨੇ ਕਵਰ ਕੀਤਾ ਉਹਨਾਂ ਦਾ
होर कई जिहड़े विजिटर हैगे उन्हां दा कवर कीता। सो साडी कोशिश हैगी कि स्टूडेंट्स नूं वी जिहड़ी नाल दी नाल जिहड़े जिद्दां आम लोक आ पैंडमिक दे विच उन्हां दी वी हैल्प कीती जावे। फैडरल गवर्नमेंट ने मैनूं लगदा काफ़ी हैल्प कीती है जिहड़ी उन्हां दा कह लो जिहड़े $2,000 मिलिया वा। कई स्टूडेंट्स जिहड़े मैं जाणदा उन्हां ने बिजनेस ओपन कीता जी, उन्हां नूं 20,000 दी ग्रांट साडे वल्लों मिली आ। सो अपने अपने तरीके नाल सारे मतलब स्टूडेंट ना रहे, जो स्टूडेंट तो बाद परमानेंट हो गए उन्हां नूं मिली होगी, जो एज ए स्टूडेंट कोई भी बिजनेस जिहड़ा करदा जी स्टूडेंट्स मैं कई जाणदा ने बिजनेस करदे जिहड़े वर्क परमिट ते हैगे। ਲੜਾਈਆਂ ਕਰਦੇ ਕਿ ਕਿੱਦਾਂ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ ਕਿ ਜਿਹੜੇ ਸਟੂਡੈਂਟਸ ਇੱਦਾਂ ਦੀ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੁੰਦੇ ਆ ਉਹ ਇੱਦਾਂ ਇਨਵੋਲਵ ਨਾ ਹੋਣ, ਕੋਈ ਇੱਕ ਮੈਂਡੇਟੋਰੀ ਜਿਹੜੀ ਹੈ ਕਹਿ ਲਓ ਕਿ ਇਹਨਾਂ ਦੀ ਓਰੀਐਂਟੇਸ਼ਨ ਹੋਵੇ, ਉਹਨਾਂ ਨੂੰ ਇੱਦਾਂ ਦੀ ਕਾਉਂਸਲਿੰਗ ਕੀਤੀ ਜਾਵੇ ਕਿ ਜਦੋਂ ਅਸੀਂ ਆਹ ਕੰਟਰੀ ਦੇ ਵਿੱਚ ਆਏ ਹਾਂ ਤੁਸੀਂ ਕੰਟਰੀ ਦੇ ਕਲਚਰ ਨੂੰ ਕਿੱਦਾਂ ਅਡੈਪਟ ਕਰਨਾ ਵਾ, ਤੁਸੀਂ ਰੂਲਸ ਐਂਡ ਰੈਗੂਲੇਸ਼ਨਸ ਕਿੱਦਾਂ ਫੋਲੋ ਕਰਨੇ ਆ, ਤੁਹਾਡਾ ਕ੍ਰੈਡਿਟ ਤੁਹਾਡੇ ਲਈ ਕਿੰਨਾ ਇੰਪੋਰਟੈਂਟ ਹੈਗਾ ਵਾ, ਤੁਹਾਡਾ ਰੈਕਡ ਤੁਹਾਡੇ ਲਈ ਕਿੰਨਾ ਇੰਪੋਰਟੈਂਟ ਆ। ਸੋ ਉਹ ਆਪਣੇ ਤਰੀਕੇ ਨਾਲ ਕੋਸ਼ਿਸ਼ ਕਰਦੇ ਹਰ ਵਾਰੀ ਕਿ ਇੱਕ ਕਹਿ ਲਓ ਜਿੱਦਾਂ ਵੀ ਸਟੂਡੈਂਟਸ ਕਿਉਂਕਿ ਆਪ ਚੀਜ਼ ਦੇ ਵਿੱਚੋਂ ਨਿਕਲੇ ਹਾਂ, ਸੋ ਸਾਰਾ ਪਤਾ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਜਿਹੜੀਆਂ ਕਹਿ ਲਓ ਕਿ ਜਿਹੜਾ ਪ੍ਰੋਬਲਮਸ ਜਿਹੜੀਆਂ ਸਟੂਡੈਂਟਸ ਨੂੰ ਫੇਸ ਕਰਨੀਆਂ ਪੈਂਦੀਆਂ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਹੋਰ ਸਟੇਕ ਹੋਲਡਰਸ ਨਾਲ ਰਲ ਕੇ ਜਿਹੜਾ ਉਹਨਾਂ ਦਾ ਹੱਲ ਕੀਤਾ ਜਾਵੇ। ਸੋ ਮੇਰੇ ਖਿਆਲ ਇੱਕ ਸੈਗਮੈਂਟ ਜਿਹੜੀ ਅਸੀਂ ਤੁਹਾਡੇ ਬਾਰੇ ਨਿੱਜੀ ਜਾਣਕਾਰੀ ਸੀ ਉਹ ਇੱਥੇ ਸਮਾਪਤ ਕਰਦੇ ਹਾਂ। ਮੈਂ ਚਾਹਾਂਗਾ ਤੁਹਾਡੇ ਨਾਲ ਥੋੜ੍ਹੀ ਜਿਹੀ ਮਤਲਬ ਜਿਹੜੀ ਲੋਕਲ ਪ੍ਰੋਡਕਟਸ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਇੱਕ ਛੋਟਾ ਜਿਹਾ ਆਰਾਮ ਇੱਥੇ ਲੈਂਦੇ ਹਾਂ, ਛੋਟਾ ਜਿਹਾ ਬ੍ਰੇਕ ਲੈਂਦੇ ਹਾਂ ਅਤੇ ਆਪਣੇ ਦਰਸ਼ਕਾਂ ਨੂੰ ਦੁਬਾਰਾ ਆਪਾਂ ਅਮਰਜੋਤ ਰਾਣਾ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਦੁਬਾਰਾ ਅਸੀਂ ਹਾਜ਼ਰ ਹੋ ਰਹੇ ਹਾਂ, ਇੱਕ ਛੋਟਾ ਜਿਹਾ ਬ੍ਰੇਕ ਲਾਂਗੇ ਜੀ।